हेलो, हाँ जी दोस्तों, सत श्री अकाल, की हाल चाल, वेलकम बैक टू न्यू वीडियो फार्मिंग सिमुलेटर 19। मैं थोड़ा सुख से तुसी देख रहे हो वीवर्स अगे मतलब यूट्यूब चैनल, थोड़ा अपना चैनल लेके आ चुके हैं फ्रेश ताज़ा वीडियो दो तीन दिन तो बाद। तो बहुत वधिया यार शॉर्ट्स में व्यू आ रहे, थैंक यू वेरी मच। तो वीडियो स्टार्ट होने तो पहले मैं कहना चाहता जिन्हें भी तुम ट्रैक्टर देख रहे हो इन्होंने सारे ट्रैक्टर मेरे डिस्कॉर्ड सर्वर से बिल्कुल फ्री पे हुए हैं। सोनालिका छड़ के गए, सोनालिका पंकज गेमिंग का वा उस चैनल, उन्होंने चैनल तुम्हें मिल जूगा। बाकी सारे अर्जुन कूनर फार्म ट्रैक जोनडियर स्वराज का नहीं है इतने, अर्जुन जोड़ा भी मैसेज है जो भी ट्रैक्टर चाहिए थले डिस्क्रिप्शन में मेरे डिस्कॉर्ड का सर्वर है। आ एचर भी उत्ते बिल्कुल फ्री है, कोई नहीं है, बस तुम्हें करना चाहूगा सबसक्राइब करना होगा, डिस्कॉर्ड जाके ज्वाइन करना होगा, तो फाइल चेको डाउनलोड करो। बाकी साढ़े चैनल इधर ट्रैक्टर के मोड्स बिल्कुल फ्री दिए जाते हैं, तो बस सबसक्राइब करना पैना, तुम्हें सबसक्राइबर गोल रखा हूँ असी, तो जो कंप्लीट होता फिर अभी ट्रैक्टर दे दें। तो एचर 500 दिता देना सर, 500 हो चुके हैं तो मैं देता, तो थैंक यू वेरी मच गाइस, तुम 500 सबसक्राइबर करवाते, मैं सोचा नहीं कि इन्नी जल्दी होगी, बट थैंक यू वेरी मच सिंगल बंदे का जिन्हें एक बंद ने भी सबसक्राइब किया उन्होंने करके ही अच्छे इतने, तो जल्दी आप 1K भी आप कंप्लीट कर लेंगे, तो ज़्यादा टाइम ता ना लेंदे हुए वीडियो करते हैं स्टार्ट। लैट गैट स्टार्टेड। तो जिहड़ा अज्ज दा ट्रैक्टर आ तुसीं देख ही लियोगा महिंद्रा यूओ 475 DI, तो तुहाडे सामने मैं बाय करना वा। तो इतने समोल ट्रैक्टर सीगा यूओ आ रहा, नहीं नहीं अगे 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 आ रहा, तुहानूं मैं ट्रैक्टर भी दिखा दिंदा वा किवें दा ट्रैक्टर की स्पेसीफिकेशन। महिंद्रा यूओ ठीक है भाई, सही आपां नूं लैणी लीज़ ते बाय करन दा कोई फायदा नहीं। तो एक ट्राली भी लैनी यार, आपां वड्डी ट्राली छोटी साडी फस गई सी ते वड्डी लैनी आ, तो यार ट्राली आप लेने इन्हें भी बाय तो कर लें, तो इन्हें भी टेस्ट करा। बाकी यार ट्रैक्टर मैं तुम्हें दिखा, ट्रैक्टर इतने खड़ा होया वा, तो आप बीज वाली मशीन जो है बीज भर लिया, तो आप इस बार आप चलावे। तो लो जी आ रहा महिंद्रा यूवो 475 DI उही ना, नहीं 415 यार, 515 DI। तो देख सकते हो फ्रंट तो कुछ इदा ही लुक है, स्पीकर लगे ने, 6 बेसा ने, रेड रिम ने, तो भाई पंकज गेमिंग ने बनाया हुआ, तो बहुत वधिया मॉडल बनाया भाई ने, तो उन्होंने चैनल जाके जरूर सबसक्राइब करो, एक बार चैकआउट जरूर कर लियो उन्होंने। तो भाई यार यार देख लो, तो ट्रैक्टर बड़ा ही वधिया चलता यार। तो सब तो पहले असं 50 मीटर प्लोना का टैसट करा, ना अपने ना यार खेत बाहन वाले आ, तो मैं चलो नाल टैसटिंग भी होजूगी, तो नाल आप खेत भी बाहेंगे है ना, क्यों गल बई सही नहीं ना। तो दसो यार जिन्होंने कहना महिंद्रा यूवो वधिया लगता रियल लाइफ में, जिसने भी वधिया लगता वा कमेंट करो, मैं तो हूँ भाई टैसटिंग तो बाद पता लगेगा किमें का वा। बाकी सारे ट्रैक्टर से मोट डिस्कॉर्ड सर्वर से पे हुए, जाकर तुम ज्वाइन कर लो, लिंक लै थले हैगा वा, तो चक लो काम सारे, फाइला फुइला फ्री है, कोई चक्कर ही नहीं यार। तो यार रात मीह पे तो यार खेत में यार पानी खड़ गया, किधरले खेत पड़ गया, परले खेत बढ़ गया, आप हूँ फिर किदा करिए, नाल का खेत बह लें ना, मैं लगता आई थिंक वो बाय करना पैना सानू, मैं लिया नहीं है, चलो कोई गल नहीं, बहुत पैसा साढ़े को बाय करने को कहोंगे, असं मिनट बाय कर लेना। आ चक मैं कहा यूवो है वैसे भाई, छोटा ट्रैक्टर है, मैं लगता इन्ना इन्ना ज़्यादा काम होगा, देखा कह रहे ना यू डोंट, अच्छा ये तो अगे अगला ट्रैक्टर वो लाया ला खेत, मैं लगता मैं लिया नहीं हुआ शायद, चलो देख लें ट्रैक्टर खड़ा करके, नहीं लिया भाई कोई चक्कर वाली गल नहीं, पैसा साढ़े को वाधू आ, गेम सेव होगी। चलो तो आ चको कि नंबर आ 9 नंबर, तो आ कर लिया असी बाय, लो जी मुंडे कर लिया असी खेत बाय, तो इतने करा असी टैसटिंग यदि 50 मीटर पलाना है, तो पहले वाढ़ होने लग गया दबका है भाई 50 मीटर पलोव का है ना भाई। तो चलो है तो वैसे भाई छोटा मोटा ट्रैक्टर आ, मैं फिर भी वड्डा खिंच रहा ये, सही है यार, 18-19 स्पीड कोई माड़ी नहीं हैगी, इन्नी स्पीड तो भाई बहुत होंगी आ 50 मीटर, क्योंकि तुम सारे 50 मीटर ही चलाने, मैंने पता बहुत घट होगा जो छोटा चलूगा, भाई छोटा चला के बहुत टाइम लगता यार इदा, फिर गेम से भाई कला बंदा खेत ही बनता रहू, बाकी काम तो होने नहीं ना, इस करके फिर आही सही लगा मैनू भी यार। ठीक है यार अपना वाला खेत भी बहुत होना, टैसटिंग हो गया, इस तो बाद असं करेंगे यदा स्पीड टैसट, 150 की स्पीड है, देख दे किन्ने तक जाता, खिंच के एन पूरा जोर ना लिखांगे, तो खेत कंप्लीट कर दें फिर मिलना। तो चको मुंडे हो चुके अपना खेत कंप्लीट, तो इतने हूँ असं करांगे इनू रख दें, पर नहीं यार इतने ही रख दें अगे जाके, हूँ कौन जाऊ इन्ने पिछे नूं यार है ना, बस तो निकल जाए फस ना जाए, नहीं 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 भाई जोर वाधू है यार, वधिया वा ट्रैक्टर च काफ़ी जोर वधिया बनाया भाई ने पंकज गेमिंग आर एक्स चैनल, जो तुम अलग नहीं जाके देखा तो जरूर जाके चैकआउट करो एक बार उस चैनल में भी। तो असं चलते हैं इधरों, पानी चो निकलना यार, मैं फिर फस जाऊं अपने नाल रोड लगता है, तो उधरों चलते हैं आ रहे अपना, तो आप स्पीड टैसट करा 150 स्पीड आ, देखते हैं किन्ने तो जाता, 150 तो जाता, 170 तो जाता, या 120 तो रह जाता, बल्ला बल्ला बल्ला, बाला ही बड़ा जंप सी यार,
ਇਹ ਖੇਤ ਸਭ ਤੋਂ ਵੱਡਾ ਸਾਡਾ ਖੇਤ ਹੈ ਹਾਲੇ ਤੱਕ ਮੈਨੂੰ ਲੱਗਦਾ। ਅਤੇ ਕਰਦੇ ਹਾਂ 1-2 ਅਤੇ ਡਰਿਫਟ ਮਾਰੀਏ। ਨਹੀਂ ਡਰਿਫਟ ਨਹੀਂ ਬਾਈ ਜੀ, ਚਲੋ ਬਾਈ ਸਟਾਰਟ ਕਰਤਾ। ਅਜੇ ਤਾਂ ਪਿਕਅਪ ਵੀ ਹੈ ਨਹੀਂ ਕੁਝ ਵੀ, ਨਾ ਨਾ ਬਾਈ ਪਿਕਅਪ ਹੈ ਨਹੀਂ। ਫੜੀ ਫੜੀ ਬਾਈ ਹੁਣ ਪਿਆ ਤੋਂ ਬਾਅਦ ਜਾ ਕੇ ਮੈਂ ਕਿਹਾ ਇੰਜਨ ਮੱਗਦਾ ਬਾਈ ਮੇਰੇ, ਇੰਜਨ ਪਿਆ ਤੋਂ ਬਾਅਦ ਥੱਲੇ ਸਪੀਡ ਮੀਟਰ ਦੇਖਦੇ ਰਹੀਓ ਅਤੇ ਦੱਸਿਓ ਕਿੰਨੀ ਸਪੀਡ ਤੱਕ ਗਿਆ ਸੀ ਯੂਗੋ। ਅਤੇ ਕਮੈਂਟ ਵੀ ਕਰਿਆ ਕਰੋ ਯਾਰ, ਲਾਈਕ ਵੀ ਕਰਿਆ ਕਰੋ, ਸ਼ੇਅਰ ਵੀ ਕਰਿਆ ਕਰੋ, ਸਬਸਕ੍ਰਾਈਬ ਵੀ ਕਰਦੇ ਕਰੋ। ਅੱਛਾ ਓ ਬਾਈ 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 ਅੱਲਾ ਬਾਈ, ਇਹ ਤਾਂ ਕੈਮਰਾ ਹਿਲਾਉਣ ਵਾਲੀ ਗੱਲਬਾਤ ਕਰਤੀ। ਜਿੱਥੇ ਚਿਪ ਚੁਪ ਪੈਂਦੇ ਹੁੰਦੇ ਨਾ ਗੇਮ ਵਿੱਚ, ਟਰੈਕਟਰ ਖਿਲ ਰਿਹਾ ਹੋਣਾ ਸੀ ਇਸ ਵੇਲੇ ਤੱਕ ਨਾ, ਜਿਸ ਹਿਸਾਬ ਨਾਲ ਪੇਟ 'ਚ ਵੱਜਾ। ਚਲੋ ਕੋਈ ਨਾ, ਆਪਾਂ ਵਾਪਸ ਨੂੰ ਵੀ ਜਾਣਾ ਹੀ, ਇੱਕ ਵਾਰੀ ਹੋਰ ਸਪੀਡ ਟੈਸਟ ਕਰਦੇ ਹਾਂ ਇਹਦਾ। ਅਤੇ ਬਾਈ ਲਓ ਜੀ, 80 ਦੀ ਸਪੀਡ ਤੋਂ ਤਾਂ ਖੇਚ ਹੀ ਬੜਿਆ, ਮੈਨੂੰ ਲੱਗਦਾ ਇਸ ਵਾਰੀ ਕੁਝ ਜ਼ਿਆਦਾ ਦੂਰ ਜਾਊਗਾ। ਐਸਾ ਤਾਂ ਮੈਂ ਕੰਧਾ ਵੀ ਖੜੀਆ ਕਰਦੀ ਹਾਂ, ਕੰਧਾ 'ਚ ਜਾ ਕੇ ਵੱਜੇ ਬਾਈ ਬਾਈ ਬਾਈ। ਇਹ 148 ਤੱਕ, ਉਹ ਬੱਲੇ ਬੱਲੇ ਵੱਜੂ ਪੂਰਾ। ਇਹ ਆ ਚੱਕ ਬਾਈ, 360 ਇਹਨੂੰ ਕਹਿੰਦੇ ਨੇ, 148 ਸਪੀਡ ਨਾਲ ਬਹੁਤ ਵਧੀਆ ਜੰਪ ਰਿਹਾ ਯਾਰ। ਟਰੈਕਟਰ ਹਲਕਾ ਵਾ, ਛੋਟਾ ਵਾ, ਪਾਵਰਫੁੱਲ ਤਾਂ ਬਹੁਤ ਵਧੀਆ ਆ। ਇਹ ਹੁਣ ਇਸ ਤੋਂ ਬਾਅਦ ਅਸੀਂ ਕਰਦੇ ਇਹਦੀ ਸੀਡ ਨਾਲ ਟੈਸਟ, ਸੀਡਰ ਨਾਲ 15 ਮੀਟਰ ਸੀਡਰ ਮੈਂ ਮਤਲਬ ਕਿ ਕਰ ਲਿਆ ਪਰਚੇਜ਼। ਇਹ ਆ ਚੱਕ, ਅਤੇ ਬਾਈ ਕੀਤਾ ਅਤੇ ਮੈਂ ਫਿੱਲ ਵੀ ਕਰ ਲਿਆ। ਮੈਂ ਐਵੇਂ ਹੈਲਪਰ ਕੱਤ ਲਗਾਉਣਾ ਫਿੱਲ ਕਰਕੇ, ਕੁਝ ਨਾ ਟਰੈਕਟਰ ਜ਼ੋਰ ਦਾ ਜ਼ਿਆਦਾ ਲੱਗਦਾ ਵਾ ਅਤੇ ਪਤਾ ਲੱਗਦਾ ਕਿ ਕਿੰਨੀ ਕੁ ਕਪੈਸਿਟੀ ਹੈ ਕਹਿ ਲਓ। ਅਤੇ ਜੇ ਇੱਧਰਲਾ ਖੇਤ ਖਾਲੀ ਹੁੰਦਾ, ਪਾਣੀ ਨਾ ਹੁੰਦਾ, ਤਾਂ ਮੈਂ ਇੱਧਰਲੇ ਬੀਜ ਲਾਉਣੇ ਸੀ, ਇੱਧਰ ਮੈਂ ਉਹਦੇ ਵੇਟ ਲਾਉਣੀ ਸੀ ਕਣਕ। ਕੋਈ ਕਣਕ ਦਾ ਸੀਜ਼ਨ ਹੈਗਾ, ਕਣਕ ਦਾ ਬਾਈ ਭਾਅ ਚੱਲ ਰਿਹਾ ਵੱਧ, ਅਤੇ ਥੋੜ੍ਹਾ ਜਿਹਾ ਆਪਾਂ ਹੁਣ ਫਿਰ ਚੱਲਦੇ ਹਾਂ ਖੇਤਾਂ ਨੂੰ। ਅਤੇ ਕੰਧਾ ਕਰਦੇ ਹਾਂ ਯਾਰ ਬਾਊਂਡਰੀ 'ਤੇ, ਮੈਂ ਸਾਡਾ ਐਡਾ 'ਤੇ ਸਾਰੀਆਂ ਹੈ ਨਾ ਬਾਈ, ਬਾਊਂਡਰੀ 'ਤੇ ਕੰਧਾ ਜ਼ਰੂਰੀ ਨੇ ਐਡ ਸਾਡਾ, ਕਿਉਂਕਿ ਹੁਣ ਕਾਫੀ ਸੰਦ ਸਾਡੇ ਆ ਚੁੱਕੇ ਨੇ। ਸ਼ੈੱਡ ਵੀ ਪੱਕੀਆਂ ਬਣਾ ਲਈਆਂ ਮੈਂ 2-3, ਮੈਂ ਕਿਹਾ ਫਾਰਮ ਹਾਊਸ ਨੂੰ ਥੋੜ੍ਹਾ ਵਧੀਆ ਬਣਾ ਲਈਏ ਹੈ ਨਾ, ਜ਼ਰੂਰੀ ਆ ਫਾਰਮ ਹਾਊਸ ਦਾ ਬਾਈ। ਟੌਰ ਕੱਢਣੀ, ਸਿੰਪਲ ਨਾਲ ਤਾਂ ਕੋਈ ਕੰਮ ਨਹੀਂ ਹੁੰਦਾ, ਅਤੇ ਜਿੱਦਾਂ ਤਾਂ ਆਪਣਾ ਕੰਮ ਵਧੀਆ ਚੱਲੀ ਗਿਆ ਅਸੀਂ ਉਂਝ ਕਰੀ ਜਾਵਾਂਗੇ। ਅਤੇ ਬਾਈ ਹੋਰ ਮੂਡ ਦੱਸੋ ਯਾਰ ਕੋਈ ਬਣਾਉਣਾ ਵਾ ਤਾਂ, ਜਿਹੜੇ ਮਤਲਬ ਕਿ ਮੈਂ ਹੁਣ ਪੰਕਜ ਬਾਈ ਜੀ ਤਾਂ ਕਰ ਰਹੇ, ਜੇ ਹੋਰ ਤੁਹਾਡੇ ਕੋਈ ਇਹਦੇ ਵਿੱਚ ਮਨ 'ਚ ਮੋਡ ਹੈਗਾ ਥੱਲੇ ਕਮੈਂਟ ਕਰ ਦਿਉ, ਮੈਂ ਬਣਾਊਂਗਾ ਅਤੇ ਦੇਵਾਂਗਾ ਸਾਰਿਆਂ ਨੂੰ। ਕਮੈਂਟ ਕਰੋ ਯਾਰ, ਜ਼ਰੂਰ ਕਮੈਂਟ ਕਰੋ। ਅਤੇ ਖੇਤ 'ਚ ਚੱਲਦੇ ਹਾਂ, ਅਤੇ ਚੱਕੋ ਮੁੰਡੇ ਅਸੀਂ ਪਹੁੰਚ ਚੁੱਕੇ ਹਾਂ ਖੇਤ 'ਚ। ਸੋਹਣਾ ਲੀਕਾ ਵੀ ਮੈਂ ਬੁਲਾ ਲਿਆ, ਮੈਂ ਕਿਹਾ ਕਿਤੇ ਫਸਦਾ ਫੁਸਦਾ ਤਾਂ ਚੈਨ ਸੰਗਲ ਪਾ ਕੇ ਬੰਦਾ ਕੱਢ ਲੈਂਦਾ ਵਾ, ਬਟ ਮੈਨੂੰ ਲੱਗਦਾ ਨਹੀਂ ਫਸੂਗਾ, ਕਿਉਂਕਿ ਜੇ 50 ਮੀਟਰ ਇੰਨੇ ਵਧੀਆ ਤਰੀਕੇ ਨਾਲ ਖਿੱਚ ਲਿਆ ਤਾਂ 15 ਮੀਟਰ ਤਾਂ ਬਾਈ ਕੋਈ ਗੱਲ ਨਹੀਂ ਹੈ। ਅਤੇ ਦੇਖ ਲਓ ਪੂਰਾ ਇਸ ਵਾਰੀ ਫਰਟੀਲਾਈਜ਼ਰ ਅਤੇ ਕਣਕ ਮੈਂ ਪੂਰੀ ਭਰੀ ਹੋਈ ਹੈ ਬੀ, ਅਤੇ ਲੋ ਮੁੰਡੇ ਸਿੱਟ ਤਾਂ ਅਸੀਂ ਥੱਲੇ। ਨਹੀਂ ਯਾਰ ਬੀਜ ਤਾਂ ਲੱਗਦੇ ਨਹੀਂ ਪਏ, ਹਾਂ ਇਹ ਬੀ ਪਰ ਹਾਂ ਹੁਣ ਲੱਗੇ ਬਾਈ। ਅਤੇ ਚੱਕੋ ਮੁੰਡੇ ਉਹ ਕਰਤਾ ਅਸੀਂ ਸਟਾਰਟ, ਅਤੇ 14-15 ਮੇਰੇ ਵੀਰੋ 15 ਦੀ ਸਪੀਡ ਨਾਲ ਜਾ ਰਿਹਾ, ਬਹੁਤ ਵਧੀਆ ਯਾਰ ਮੁੰਡਿਓ, ਸੈੱਟ ਆ ਕੰਮ, ਕੋਈ ਮਾੜਾ ਨਹੀਂ। ਇਸ ਤੋਂ ਵੱਡਾ ਸੀਟਰ ਦਾ ਫਾਇਦਾ ਨਹੀਂ ਮੈਨੂੰ ਲੱਗਦਾ, ਉਹ 8-10 ਤੇ ਜਾਣਾ ਵਾ, ਉਹਦੇ ਲਈ ਮੈਨੂੰ ਵੱਡਾ ਟਰਾਲਾ ਜਿਹਾ ਵੀ ਮੰਗਾਉਣਾ ਪੈਣਾ ਯਾਰ, ਉਹ ਲੰਬਾ ਕੰਮ ਆ, ਛੱਡੋ ਯਾਰ। ਇਹਦੇ ਨਾਲ ਹੀ ਅਸੀਂ ਕਰਦੇ ਹਾਂ ਹੈ ਨਾ, 15 ਮੀਟਰ ਵਾਲੇ ਦਾ ਆਪਾਂ ਇੱਕ ਲਾਈਨ ਪੂਰੀ ਕਰਦੇ ਹਾਂ, ਫਿਰ ਉਸ ਤੋਂ ਬਾਅਦ ਸੋਹਣਾ ਲਿਕਣ ਨੂੰ ਲਾਦਾਂਗੇ ਕੰਮ 'ਤੇ। ਉਹ ਤੱਕ ਅਸੀਂ ਟਰਾਲੀ ਟੈਸਟ ਕਰ ਲਾਂਗੇ ਅਤੇ ਆਪਣੇ ਖੇਤ ਵਾਲਾ ਕੰਮ ਵੀ ਹੋਊਗਾ, ਦੋ ਕੰਮ ਇਕੱਠੇ ਹੋ ਜਾਵਾਂਗੇ। ਅਤੇ ਯਾਰ ਬਾਈ ਜੇ ਕਿਸੇ ਨੇ ਇੰਸਟਾਗ੍ਰਾਮ 'ਤੇ ਡਿਸਕਾਊਂਟ 'ਤੇ ਹਾਲੇ ਤੱਕ ਨਹੀਂ ਜੁਆਇਨ ਕੀਤਾ, ਇੰਸਟਾਗ੍ਰਾਮ ਦਾ ਲਿੰਕ ਵੀ ਥੱਲੇ ਡਿਸਕ੍ਰਿਪਸ਼ਨ 'ਚ ਜਾ ਕੇ ਜ਼ਰੂਰ ਚੈੱਕਆਊਟ ਕਰੋ। ਮੈਂ ਉੱਥੇ ਪੋਲ ਪਾਉਂਦਾ ਰਹਿੰਦਾ ਵਾਂ, ਵੀਡੀਓ ਬਾਰੇ ਪਾਉਂਦਾ ਰਹਿੰਦਾ, ਆਊਗੀ ਨਹੀਂ ਆਊਗੀ ਜਾਂ ਹੋਰ ਵੀ ਕੁਝ, ਤੁਹਾਡੇ ਸਾਰਿਆਂ ਦੇ ਮੈਸੇਜ ਰਿਪਲਾਈ ਮੈਂ ਉੱਥੇ ਕਰਦਾ ਵਾਂ, ਜਿਨ੍ਹਾਂ ਨੂੰ ਕਰਦਾ ਵਾਂ ਉਹ ਬਾਈਆਂ ਨੂੰ ਪਤਾ ਕਿ ਮੈਂ ਰਿਪਲਾਈ ਕਰਦਾ ਹੀ ਕਰਦਾ, ਚਾਹੇ ਮੈਂ 1 ਦਿਨ ਬਾਅਦ ਕਰਾਂ ਚਾਹੇ 2 ਦਿਨ ਬਾਅਦ, ਬਟ ਇੰਨਾ ਟਾਈਮ ਲੱਗਦਾ, ਬਸ ਐਗਜ਼ਾਮ ਚੱਲ ਰਹੇ ਸੀ ਤਾਂ ਥੋੜ੍ਹਾ ਬਹੁਤ ਲੇਟ ਹੋ ਜਾਂਦਾ ਵਾ। ਬਾਕੀ ਜੇ ਨਹੀਂ ਕੀਤਾ ਤਾਂ ਜਾ ਕੇ ਜ਼ਰੂਰ ਯਾਰ ਜੁਆਇਨ ਕਰ ਲਓ, ਅਤੇ ਇੰਸਟਾਗ੍ਰਾਮ 'ਤੇ ਫੋਲੋ ਵੀ ਕਰ ਲਓ, ਮਿਲਦੇ ਹਾਂ। ਅਤੇ ਯਾਰ ਆ ਬੱਚੀ ਜੀ ਮਸ਼ੀਨ ਬੰਦ ਜੀ ਹੋ ਗਈ ਸੀ, ਪਤਾ ਨਹੀਂ ਕੀ ਚੱਕਰ ਸੀ, ਅਤੇ ਮੈਂ ਫਿਰ ਸੈੱਟ ਕੀਤੀ ਮਾੜੇ ਮੋਟੇ ਹੱਥ ਪੈਰ ਜੇ ਮਾਰੇ, ਕੂੜਾ ਜਿਹਾ ਫਸਿਆ ਸੀ ਅਤੇ ਕੱਢਤਾ ਅਤੇ ਚੱਲ ਪਿਆ। ਹੁਣ ਇਸ ਤੋਂ ਬਾਅਦ ਅਸੀਂ ਇੱਥੇ ਤੱਕ ਫੁੱਲ ਕਰਾਂਗੇ, ਮਤਲਬ ਇੱਕ ਗੇੜਾ ਲਗਾਵਾਂਗੇ, ਫਿਰ ਮੋੜ ਕੇ ਆਪਾਂ ਸੋਹਣਾ ਲੀਕਾ ਮੰਗਾ ਲਾਂਗੇ ਇੱਧਰ, ਅਤੇ ਸੋਹਣਾ ਲੀਕਾ ਨਾਲ ਫਿਰ ਅਸੀਂ ਟੈਸਟਿੰਗ ਕਰ ਦਾਂਗੇ। ਅਤੇ ਬਾਈ ਬੈਕਗਰਾਊਂਡ 'ਚ ਮਿਊਜ਼ਿਕ ਆ ਰਿਹਾ ਵਾ, ਸੋਰੀ ਮਤਲਬ ਕਿ ਬੈਕਗਰਾਊਂਡ ਨੋਇਸ ਮਿਊਜ਼ਿਕ ਤਾਂ ਲੱਗਾ ਹੀ ਹੈ, ਨੋਇਸ ਆ ਰਿਹਾ ਤਾਂ ਉਹਦੀ ਵੈਰੀ ਵੈਰੀ ਸੋਰੀ ਗਾਇਜ਼। ਥੋੜ੍ਹਾ ਜਿਹਾ ਆਪਣੇ ਘਰ ਦੇ ਆਪਦਾ ਰੋਲਾ ਰੱਪਾਇਆ ਜਾਂਦਾ, ਮੇਲੇ ਮੂਲੇ ਸੀਜ਼ਨ ਤੁਹਾਨੂੰ ਪਤਾ ਹੀ ਹੈ ਨਾ ਬਾਈ। ਅਤੇ ਚੱਕੋ ਬਾਈ ਇੱਥੋਂ ਟਰਨ ਕਰ ਦਿੰਦੇ ਹਾਂ, ਮੁੜ ਜੂ, ਮੁੜ ਗਿਆ ਮੁੜ ਗਿਆ ਮੁੜ ਗਿਆ, ਨਹੀਂ ਮੁੜ ਗਿਆ ਹਾਂ, ਅਤੇ ਇਹਨੂੰ ਇੱਥੋਂ ਉਤਾਰ ਦਿੰਦੇ ਹਾਂ ਅਤੇ ਸੋਹਣਾ ਲੀਕਾ ਵਗਾਉਂਦੇ ਹਾਂ ਹੈ ਨਾ। ਸੋਹਣਾ ਲੀਕਾ ਇੱਥੇ ਹੀ ਆਪਣੇ ਨਾਲ ਹੀ ਇੱਥੇ ਆ ਰਿਹਾ, ਅਤੇ ਸੋਹਣਾ ਲੀਕਾ ਅਸੀਂ ਟਰੈਕਟਰ ਨੂੰ ਲਗਾ ਦਿੰਦੇ ਹਾਂ, ਉਦੋਂ ਤੱਕ ਸਾਡਾ ਖੇਤ ਵੀ ਹੋਜੂਗਾ। ਅਤੇ ਲਾਸਟ ਟੈਸਟ ਆਪਾਂ ਟਰਾਲੀ ਨਾਲ ਕਰਾਂਗੇ, ਅਤੇ ਫਿਰ ਆਪਣਾ ਰੀਵਿਊ ਕੰਪਲੀਟ ਹੋਊਗਾ, ਫਿਰ ਅਸੀਂ ਵੀਡੀਓ ਦੀ ਐਂਡਿੰਗ ਕਰਾਂਗੇ। ਬਸ ਥੋੜ੍ਹਾ ਵੇਟ ਕਰੋ ਹੈ ਨਾ, ਅਤੇ ਮੋੜ ਤੁਹਾਨੂੰ ਬਾਈ ਉਹਨਾਂ ਦੇ ਚੈਨਲ 'ਤੇ ਮਿਲੂਗਾ, ਪੰਕਜ ਆਰ ਐਕਸ ਦੇ ਨਾਮ, ਗੇਮਿੰਗ ਆਰ ਐਕਸ ਚੈਨਲ ਦੇ ਨਾਮ 'ਤੇ। ਅਤੇ ਉਹ ਬਾਈ ਦੇ 2K ਹੋ ਗਏ, ਮੁਬਾਰਕਾਂ ਬਾਈ ਨੂੰ, ਬਹੁਤ 2K ਦੀਆਂ। ਅਤੇ ਆਪਾਂ ਵੀ ਬਾਈ ਆਪਣੇ ਏਕ ਬੰਨ ਕੇ ਬਾਈ ਜਲਦੀ ਕਰਨੇ ਹੈ ਯਾਰ, ਅਤੇ ਇੱਕ ਬਹੁਤ ਸਪੈਸ਼ਲ ਚੀਜ਼ ਆ ਰਹੀ ਹੈ ਯਾਰ ਗੇਮ ਵਿੱਚ, ਮੈਂ ਕਹਿੰਦਾ ਤੁਹਾਡਾ ਮਨ ਖੁਸ਼ ਹੋਏ ਨਾ, 1-2 ਦਿਨ ਵਿੱਚ ਮੈਂ ਵੀਡੀਓ ਸ਼ਾਇਦ ਉਹਦੀ ਬਣਾ ਲਵਾਂ, ਜਦੋਂ ਤੁਸੀਂ ਦੇਖ ਕੇ ਨਾ ਬਾਈ ਪਾਗਲ ਹੋ ਜੂੰਗੇ ਉਸ ਚੀਜ਼ ਨੂੰ, ਮੈਨੂੰ ਲੱਗਦਾ ਨਹੀਂ ਹਾਲੇ ਤੱਕ ਕਿਸੇ ਨੇ ਬਣਾਈ ਹੋਊਗੀ ਉਹ। ਤੋ ਬਣੇ ਰਹੋ ਮੇਰੇ ਨਾਲ, ਸਬਸਕ੍ਰਾਈਬ ਕਰ ਲਓ ਤਾਂ ਕਿ ਬੈਲ ਨੋਟੀਫਿਕੇਸ਼ਨ ਤੁਹਾਨੂੰ ਪਹਿਲਾਂ ਮਿਲ ਜਾਵੇ। ਆਲ
ਕਿਉਂਕਿ ਸਾਡਾ ਬਾਈ ਵਾਧੂ ਕੰਮ ਪਿਆ ਹਲੇ ਟੈਸਟਿੰਗ ਟਰਾਲੀ ਵਾਲੀ ਪਈ ਆ ਆਪਾਂ ਉਹਦੇ ਵਿੱਚ ਯਾਰ ਛੋਟਾ ਟਰੈਕਟਰ ਆ ਜਿਹੜਾ 2 ਕੁ ਲੱਖ ਨਾਲ ਪਾਵਾਂਗੇ ਫਿਰ ਆਪਾਂ ਬਾਈ 3 ਕੁ ਲੱਖ ਤੱਕ ਜਾਊਗਾ ਯਾਰ ਕਿਉਂਕਿ 5 ਲੱਖ ਮੈਨੂੰ ਸ਼ਾਇਦ ਹੀ ਲੱਗਦਾ ਖਿੱਚੂ ਅਤੇ ਇੱਧਰ ਆਪਾਂ ਹੈਲਪਰ ਲਗਾ ਦਿੱਤਾ ਅਤੇ ਜਲਦੀ ਜਲਦੀ ਆ ਕੇ ਆਪਾਂ ਟਰੈਕਟਰ 'ਤੇ ਚਲਾ ਕੇ ਇਹਨੂੰ ਲੈ ਜਾਈਏ ਪਤਾ ਨਹੀਂ ਹੁੰਦਾ ਹੈਲਪਰ ਆ ਕੇ ਰੁਕ ਨਾ ਜਾਵੇ ਕਿ ਚੱਕੋ ਮੁੰਡਿਓ ਫਿਰ ਇੱਕ ਵਾਰੀ ਸਾਡੇ ਕੋਲ ਮੌਕਾ ਆ ਗਿਆ ਜੰਪ ਮਾਰਨ ਦਾ ਅਤੇ ਇਸ ਵਾਰ ਦੇਖਦੇ ਹਾਂ ਕਿਵੇਂ ਦਾ ਜੰਪ ਵੱਜਦਾ ਵਾ ਮੈਨੂੰ ਲੱਗਦਾ ਇਸ ਵਾਰ ਥੋੜ੍ਹਾ ਪਿੱਛੇ ਰਹਿ ਜੂ ਕਿਉਂਕਿ ਅੱਧੇ ਖੇਤ 'ਤੇ ਤੁਸੀਂ ਆਲਰੇਡੀ ਸੀਗੇ ਹੀ ਬਟ ਨਹੀਂ ਮੁੰਡੇ ਤਾਂ ਵੀ 100 ਦੀ ਸਪੀਡ 'ਚ ਤਾਂ ਮੈਂ ਕਿਹਾ ਪਹੁੰਚ ਗਿਆ ਮੇਰੇ ਵੀਰੋ ਮੈਨੂੰ ਤਾਂ ਕੰਧ 'ਚ ਵੱਜੂ ਇਸ ਵਾਰੀ ਵੱਜੂ ਨਹੀਂ ਬਚ ਗਏ ਇਹ ਇਸ ਵਾਰੀ ਵੀ ਸਿੱਧਾ ਹੋ ਜਾਵੇ ਓ ਬੱਲੇ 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 ਮੇਰੇ ਵੀਰੋ ਟਰੈਕਟਰ ਐਂਟੀ ਫਲਿਪਿੰਗ ਬਹੁਤ ਵਧੀਆ ਟੈਕਨੋਲੋਜੀ ਫਿੱਟ ਕੀਤੀ ਹੈ ਮੁੰਡੇ ਨੇ ਅਤੇ ਆਹ ਵਾਲੀ ਹੁਣ ਆਪਾਂ ਟਰਾਲੀ ਲੈ ਕੇ ਚੱਲਦੇ ਹਾਂ ਸੀਡਰ ਆਪਾਂ ਸੀਡਰ ਕਹਿਤਾ ਫਿਲਿੰਗ ਸਟੇਸ਼ਨ ਅਸੀਂ ਪਰਲੇ ਪਾਸੇ ਲਾ ਤਾ ਕਿਉਂਕਿ ਉੱਧਰ ਕੰਧਾਂ ਲਗਾਉਣੀਆਂ ਸੀ ਅਤੇ ਫਿਰ ਉੱਥੋਂ ਪਟਾ ਕੇ ਮਿਸਤਰੀ ਬੁਲਾਏ ਬਾਈ 2 ਦਿਨ ਲੱਗ ਗਏ ਫਿਲਿੰਗ ਸਟੇਸ਼ਨ ਨੂੰ ਇੱਧਰੋਂ ਉੱਧਰ ਲੈ ਕੇ ਜਾਂਦੇ ਨੇ ਯਾਰ ਵਾਧੂ ਪੈਸਾ ਲੱਗ ਰਿਹਾ ਹਾਲੇ ਖੇਤ ਇੱਕ ਵੀ ਨਹੀਂ ਵਾਹਿਆ ਬਾਈ ਵੱਡਿਆ ਬੁੱਢਾ ਕੁਛ ਨਹੀਂ ਹੈਗਾ ਪਹਿਲਾਂ ਬੱਦਲ ਮੌਸਮ ਖਰਾਬ ਹੁੰਦਾ ਸੀਗਾ ਫਿਰ ਬਾਈ ਉਹ ਬਾਈ ਕੋਈ ਲਏ ਸੀ ਉਹ ਕੋਈ ਕੱਦੂ ਉਦੂ ਮਤਲਬ ਕਿ ਪਹਿਲਾਂ ਹੀ ਉਹਨੇ ਖਰਾਬ ਲਈਆਂ ਸੀ ਕਣਕਾਂ ਅਤੇ ਯਾਰ ਟਰਾਲੀ ਕਾਫੀ ਧੱਕ ਮਾਰ ਰਹੀ ਆ ਹੈਵੀ ਟਰਾਲੀ ਨਾ ਹੁੱਕ ਵੀ ਥੱਲੇ ਮਤਲਬ ਕਿ ਬਹਿ ਗਈ ਯਾਰ ਮੈਨੂੰ ਲੱਗਦਾ ਨਹੀਂ ਖਿੱਚੂਗਾ ਦੇਖਿਆ ਕੋਈ ਨਾ ਆਪਾਂ ਟੈਸਟ ਕਰਦੇ ਹਾਂ ਅਤੇ ਪਹਿਲਾਂ 2 ਕੁ ਲੱਖ ਹੀ ਭਰਦੇ ਹਾਂ ਜ਼ਿਆਦਾ ਨਾ ਭਰਦੇ ਹੋਏ ਕਨੂਲਾ ਭਰਦੇ ਇਸ ਵਾਰੀ ਯਾਰ ਵੁੱਡ ਚਿਪ ਨਹੀਂ ਭਰਨੇ ਕਨੂਲਾ ਭਰਦੇ ਹਾਂ ਕਨੂਲਾ ਤਾਂ ਕਹਿੰਦੇ ਕਾਫੀ ਵੇਟ ਹੁੰਦਾ ਨਾ ਅਤੇ ਜਿਸ ਹਿਸਾਬ ਨਾਲ ਕਨੂਲਾ ਪਊਗਾ ਉਸ ਹਿਸਾਬ ਨਾਲ ਉੱਨੀ ਕੁ ਨਾ ਪਤਾ ਲੱਗ ਜਾਊਗਾ ਵੀ ਹਾਂ ਬਾਕੀ ਜੇ ਇਹ 'ਚ 2 ਲੱਖ ਕਨੂਲਾ ਖਿੱਚ ਲਿਆ ਅਤੇ ਬਾਕੀ ਜਿਹੜੇ ਹਲਕੇ ਫੁਲਕੇ 2.5-3 ਲੱਖ ਤਾਂ ਖਿੱਚ ਹੀ ਲਊਗਾ ਹੈ ਨਾ ਕਨੂਲਾ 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 ਆ ਰਿਹਾ ਅਤੇ ਲਓ ਮੁੰਡਿਓ ਕਰਤਾ ਕਨੂਲਾ ਸਟਾਰਟ ਅਸੀਂ ਅਤੇ ਕਰਨੀ ਪੈਣੀ ਵੇਟ ਸਾਨੂੰ ਕੋਈ ਚੱਕਰ ਨਹੀਂ ਅਤੇ ਲਓ ਮੁੰਡਿਓ ਹੋ ਚੁੱਕਾ ਆਪਣੇ 2 ਲੱਖ ਦੇ ਆਲਮੋਸਟ ਹਾਂ ਨੇੜੇ ਹੀ ਸੀਗਾ ਚਲੋ 4-5 ਹਜ਼ਾਰ ਦਾ ਫਰਕ ਆ ਅਤੇ ਬਾਈ ਸਹੀ ਹੈ 2 ਲੱਖ ਨੂੰ ਤਾਂ ਆਰਾਮ ਨਾਲ ਖਿੱਚ ਰਿਹਾ ਯਾਰ ਮੈਨੂੰ ਲੱਗਿਆ ਸੀ ਮੈਂ ਚੱਲ ਛੋਟਾ ਟਰੈਕਟਰ ਆ 2 ਲੱਖ ਤਾਂ ਨਹੀਂ ਖਿੱਚ ਪਾਊਗਾ ਕੋਈ ਨਾ ਅਸੀਂ ਇੱਥੋਂ ਘੱਟਾ ਕਰਨ ਕਰਾ ਕੇ ਇਹਨੂੰ ਲੈ ਜਾਂਦੇ ਹਾਂ ਅਤੇ ਅਸੀਂ ਫੁੱਲ ਕਰਾਂਗੇ ਅਤੇ ਫੁੱਲ ਕਰਕੇ ਦੇਖਦੇ ਹਾਂ ਬਾਈ ਅਤੇ ਦੇ ਬਾਈ ਨਹੀਂ ਮੰਨਦਾ ਯੂਵੋ ਨਹੀਂ ਮੰਨਦਾ ਯੂਵੋ ਘੱਟਾ ਕਰਨ ਹੋ ਜਾਵੇ ਨਹੀਂ ਬਸ ਬਾਈ ਆਹ ਕੰਮ ਜਦ ਤੱਕ ਨਾ ਹੋਵੇ ਨਾ ਆਪਣੀ ਵੀਡੀਓ ਸਫਲ ਨਹੀਂ ਹੁੰਦੀ ਨਾ ਬਾਈ ਇਹ ਸਭ ਨੂੰ ਪਤਾ ਹੀ ਹੈ ਜਿਹਨੂੰ ਦੇਖਦੇ ਆ ਰਹੇ ਮੈਨੂੰ ਕਿ ਮੇਰੀ ਯਾਰ ਵੀਡੀਓ 'ਚ ਹੁੰਦਾ ਹੀ ਹੈ ਵੱਜਾ ਦਾ ਕਾਂਡ ਅਤੇ ਚਲੋ ਕੋਈ ਨਾ ਅਸੀਂ ਹੁਣ ਆਪਾਂ ਫਿਲ ਕਰਦੇ ਹਾਂ ਇਹਨੂੰ ਅਤੇ ਦੇਖਦੇ ਹਾਂ ਹੁਣ ਅਗਲਾ ਮੈਂ ਕਹਿੰਦਾ 3.5 ਲੱਖ ਲਾ ਦਿੰਦਾ ਯਾਰ 3.5 ਲੱਖ ਸਹੀ ਰਹੂਗਾ ਮੈਨੂੰ ਲੱਗਦਾ 3-3.5 ਲੱਖ ਕਰਦੇ ਹਾਂ ਸੈੱਟ ਜਿਹਾ ਨਹੀਂ ਹੋ ਰਿਹਾ ਯਾਰ ਇੱਥੇ ਕਿਹਾ ਮੈਨੂੰ ਕੋਈ ਨਾ ਚੱਕਰ ਜਿਹਾ ਲੱਗਦਾ ਲੈ ਟਰੈਕਟਰ ਬਾਈ ਲੈ ਆ ਕੀ ਯਾਰ ਇੱਥੇ ਆ ਕੇ ਕੀ ਹੋ ਜਾਂਦਾ ਵਾ ਇਹਨੂੰ ਆ ਕੇ ਇੱਥੇ ਕਾ ਕੇ ਫਸ ਜਾਂਦਾ ਪਤਾ ਨਹੀਂ ਕੀ ਚੱਕਰ ਆ ਚਲੋ ਛੋਟਾ ਅਸੀਂ ਕਨੂਲਾ ਕਰਦੇ ਹਾਂ ਸਟਾਰਟ ਅਤੇ ਕਰਦੇ ਹਾਂ ਵੇਟ ਅਤੇ ਦੇਖਦੇ ਹਾਂ ਬਾਈ ਕਿੰਨਾ ਕੁ ਭਰ ਹੁੰਦਾ ਲੈ ਯਾਰ ਇਹ ਤਾਂ ਸਾਰਾ ਬਾਹਰ ਭਰ ਹੋ ਗਿਆ ਇੱਥੇ ਆ ਗਿਆ ਯਾਰ ਕੁਛ ਇੱਥੇ ਨਹੀਂ ਲੱਗਦਾ ਜਗ੍ਹਾ ਸੈੱਟ ਜੀ ਨਹੀਂ ਹੈਗੀ ਟਰੈਕਟਰ ਫਸ ਰਿਹਾ ਇੱਥੇ ਕੁਝ ਮੈਨੂੰ ਨਾ ਔਖਾ ਜਿਹਾ ਲੱਗ ਰਿਹਾ ਚਲੋ ਰੁਕੋ ਯਾਰ ਮੈਂ ਸੈੱਟ ਕਰਨਾ ਐਂ ਤਾਂ ਬਾਈ ਸਾਰੇ ਪੈਸੇ ਆਪਣੇ ਮਿੱਟੀ ਹੋ ਜਾਣੇ ਲੋ ਚੱਕੋ ਮੁੰਡਿਓ 2.5 ਲੱਖ 'ਤੇ ਆ ਕੇ ਮੈਂ ਰੋਕਤਾ ਮੈਂ ਕਿਹਾ ਦੇਖਦਾ ਚੱਲਦਾ ਕਿ ਨਹੀਂ ਅਤੇ ਉਹੀ ਗੱਲ ਹੋਈ ਨਾ ਮੈਂ ਕਿਹਾ ਨਾ ਬਾਈ ਪਤਾ ਨਹੀਂ ਹੁੰਦਾ ਕਨੂਲਾ ਬਾਈ ਲੱਖ ਦਾ ਹੀ ਫਰਕ ਪੈ ਜਾਂਦਾ ਦੇਖੋ 2 ਲੱਖ ਤਾਂ ਬਿਲਕੁਲ ਸਹੀ ਸੀ ਅਤੇ 50 ਹਜ਼ਾਰ ਨਾ ਬਾਈ ਟਰੈਕਟਰ ਹਿੱਲ ਵੀ ਨਹੀਂ ਰਿਹਾ ਯਾਰ ਇਹ ਕੀ ਚੱਕਰ ਆ ਅੱਗੇ ਪਿੱਛੇ ਵੀ ਨਹੀਂ ਹੋ ਰਿਹਾ ਯਾਰ ਮਾੜਾ ਮੋਟਾ ਮੈਨੂੰ ਯਾਰ ਜਗ੍ਹਾ ਤਾਂ ਕੋਈ ਪੰਗਾ ਜਿਹਾ ਲੱਗਦਾ ਵਾ ਹੈ ਨਾ ਟਰੈਕਟਰ ਬਿੱਲ ਪਹਿਲਾਂ ਹੀ ਫਸ ਗਿਆ ਸੀ ਇੱਥੇ ਜਦੋਂ 2 ਲੱਖ ਸੀਗੀ ਬਟ ਉਦੋਂ ਨਿਕਲ ਗਿਆ ਸੀ ਹੁਣ ਤਾਂ ਬਾਈ ਬਿਲਕੁਲ ਹੀ ਬਹਿ ਗਿਆ ਮੈਨੂੰ ਲੱਗਦਾ ਨਹੀਂ ਇਸ ਤੋਂ ਅੱਗੇ ਜਾਊਗਾ ਟੈਸਟਿੰਗ ਆਪਣੀ ਇੱਥੇ ਹੀ ਖਤਮ ਕਰਨੀ ਪੈਣੀ ਹੈ ਨਾ ਨਿਕਲਦਾ ਰਿਹਾ ਨਹੀਂ ਯਾਰ ਇੱਕ ਵਾਰੀ ਕਰਦੇ ਹਾਂ ਆਪਾਂ ਟਰਾਲੀ ਖਾਲੀ ਕਰਕੇ ਦੇਖਦੇ ਹਾਂ ਹੈ ਨਾ ਟਰਾਲੀ ਪੂਰੀ ਖਾਲੀ ਕਰ ਦਿੰਦੇ ਹਾਂ ਕੀ ਪਾ ਦੇਖਦੇ ਹਾਂ ਟਰਾਲੀ ਖਾਲੀ ਕਰਕੇ ਤੁਰਦਾ ਕਿ ਨਹੀਂ ਜੇ ਤਾਂ ਤੁਰ ਪਿਆ ਫਿਰ ਜਗ੍ਹਾ ਤਾਂ ਕੋਈ ਚੱਕਰ ਆ ਕਿ ਨਾ ਤੁਰਿਆ ਨਹੀਂ ਮਤਲਬ ਤੁਰ ਦੇਖ ਲੈਣੇ ਚਲੋ ਯਾਰ ਵੇਟ ਕਰੋ ਸਾਰਾ ਤਾਂ ਨਹੀਂ ਕੱਢਾਂਗੇ ਹੁਣ ਥੋੜ੍ਹਾ ਜਿਹਾ ਮੰਦਰ ਵੀ ਰਹਿਣ ਦਾਂਗੇ ਨਾ ਹਲਕੀ ਤਾਂ ਕੀ ਤਾਂ ਨਿਕਲ ਜਾਵੇ ਜੇ ਭਾਰੀ ਤਾਂ ਨਾ ਨਿਕਲੀ ਫਿਰ ਇੰਜਨ ਛੋਟਾ ਲਾ ਦਿਆ ਕੰਮ ਕਰਨਾ ਪੈਣਾ ਅਤੇ XML ਫਾਈਲਾਂ ਜੀ ਛੇੜਨੀਆਂ ਪੈਣੀਆਂ ਚਲੋ ਕੋਈ ਚੱਕਰ ਨਹੀਂ ਬਾਕੀ ਰਿਵਿਊ ਬਹੁਤ ਵਧੀਆ ਹੋਇਆ ਨਾ ਛੋਟੇ ਟਰੈਕਟਰ ਆਪਾਂ ਛੋਟੀ ਖੇਤ ਲਈ ਰੱਖ ਲੈਂਦੇ ਹਾਂ ਅਤੇ ਅੱਜ ਦੀ ਵੀਡੀਓ 'ਚ ਆਈ ਸੀ ਮਿਲਦੇ ਤੁਹਾਨੂੰ ਸਾਰਿਆਂ ਨੂੰ ਅਗਲੀ ਵੀਡੀਓ 'ਚ ਅਤੇ ਮਿਲਦੇ ਹਾਂ ਅਗਲੀ ਵੀਡੀਓ 'ਚ ਟਾਟਾ ਬਾਏ ਬਾਏ।